देंगे इंडिया न्यूज़। ਪਰਚਾ ਦਰਜ ਕਰਾਉਣ ਬਾਰੇ ਉਹਦੇ ਇਫਸ ਦੇ ਵਿੱਚ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਕਿੰਨੇ ਪੈਸੇ ਸਰ? ਰੰਗੇ ਹੱਥੀ ਕਾਬੂ ਕੀਤਾ। ਕਿੰਨੇ ਪੈਸੇ ਦੇ ਪ੍ਰੋਗਰਾਮ? ਇਹ 10,000। 10,000 ਦੇ ਮੁੱਕੇ ਦੇ ਬਰਾਬਰ ਕੀਤਾ ਗਿਆ ਜੀ। ਹਾਂਜੀ ਹਾਂਜੀ ਰੈਡ ਹੈਂਡ। ਜਿਹੜੀ ਰਿਸ਼ਵਤ ਸੀ ਉਹ ਕਿਸ ਮਾਮਲੇ ਦੀ ਮੰਗਦੇ ਪੈਂਦੀ ਹੈ ਜੀ? ਇੱਕ ਰਿਪੋਰਟ ਆਈ ਹੋਈ ਸੀ FIR ਦਰਜ ਕਰਨ ਲਈ ਇਹਨਾਂ ਕੋਲ SDM ਸਾਹਿਬ ਪਾਸੋਂ, ਉਹ ਲਿੰਗਰ ਹੋਣ ਕੀਤੀ ਹੋਈ ਸੀ, ਲਮਕਾਈ ਹੋਈ ਸੀ। ਕਿੰਨੀ ਦੇਰ ਤੋਂ ਲਟਕਾ ਰਹੇ? ਕਾਫੀ ਦੇਰ ਤੋਂ। ਆਪਾਂ ਜੀ ਡਿਟੇਲ ਚੱਲ ਦੇਖਣਾ ਜਾਂ ਗੱਲ ਕਰ ਲੈਣਾ ਕਿ ਗ੍ਰਿਫਤਾਰ ਕਰਨੀ ਕਿਸ ਤਰੀਕੇ ਨਾਲ। ASI ਦਾ ਨਾਮ ਜਸਮੀਤ ਸਿੰਘ ਹੈ, ਕੰਪਲੇਨੈਂਟ ਦਾ ਨਾਮ ਸ਼ਮੀਤ ਕੁਮਾਰ। ASI ਦੀ ਸ਼ਿਕਾਇਤ ਤੇ ਫਿਲਹਾਲ ਕਾਰਵਾਈ ਕੀਤੀ ਗਈ ਹੈ। ਦਸ ਹਜ਼ਾਰ ਰਿਸ਼ਵਤ ਲੈਂਦੇ ਰੰਗੀ ਹੱਥੀ ਨੂੰ ਕਾਬੂ ਕੀਤਾ ਗਿਆ।